सत श्री अकाल दोस्तों, मैं दविंदर सिंह ते तुहाडा स्वागत करदा अपने इस यूट्यूब चैनल टैकी दविंदर दे विच। सो अज दी इस वीडियो विच देखांगे कि जे तुसीं भी विजुअल स्टूडियो चला रहे हो तो या तुहाडे कोल विजुअल बेसिक दा यानी VB.net या C# दा कोई प्रोजैक्ट है या होर भी कोई प्रोजैक्ट तुसीं बनाए हो इहदे विच ते तुसीं उहदे विच RDLC रिपोर्ट्स ऐड कीतियां ने, पर उहदे तो बाद जदों तुसीं इहनूं चला रहे हो तां तुहाडे कोल विंडो दे रिपोर्ट व्यूअर दी एरर आ रही है। ਇਹ ਐਰਰ ਉਦੋਂ ਵੀ ਆਉਂਦੀ ਹੈ ਜਦੋਂ ਅਸੀਂ ਇੱਕ ਸਿਸਟਮ ਤੋਂ ਦੂਜੇ ਸਿਸਟਮ 'ਤੇ ਮੂਵ ਕਰ ਜਾਂਦੇ ਹਾਂ ਜਾਂ ਅਸੀਂ ਦੁਬਾਰਾ ਤੋਂ ਵਿਜ਼ੂਅਲ ਸਟੂਡੀਓ ਇੰਸਟਾਲ ਕਰਦੇ ਹਾਂ, ਕਿਉਂਕਿ ਐਕਚੁਅਲ 'ਚ ਕੀ ਹੁੰਦਾ ਹੈ, ਜਿਹੜਾ ਇਹਦਾ ਪੈਕੇਜ ਹੁੰਦਾ ਹੈ ਉਹ ਡਿਲੀਟ ਹੋ ਜਾਂਦਾ ਹੈ। ਸੋ ਹੁਣ ਸਾਡੇ ਸਾਹਮਣੇ ਵੀ ਇਹ ਐਰਰ ਆ ਰਹੀ ਹੈ ਅਤੇ ਸਾਡਾ ਪ੍ਰੋਜੈਕਟ ਰਨ ਨਹੀਂ ਹੋ ਰਿਹਾ ਹੈ ਕਿ ਮਾਈਕਰੋਸੋਫਟ ਰਿਪੋਰਟਿੰਗ ਵਿਨਫਾਰਮਸ ਰਿਪੋਰਟ ਵੀਅਰ ਨਹੀਂ ਉਹਨੂੰ ਲੱਭ ਰਿਹਾ ਹੈ। ਜੇ ਮੈਂ ਇੱਥੇ ਸਟਾਰਟ 'ਤੇ ਕਲਿੱਕ ਕਰਾਂਗਾ ਵੀ ਤਾਂ ਮੇਰੇ ਕੋਲ ਕੀ ਆਏਗੀ, ਐਰਰ ਆਏਗੀ। ਦੇਖੋ ਬਿਲਡ ਐਰਰ ਆ ਰਹੀ ਹੈ। ਸੋ ਹੁਣ ਇਹਨੂੰ ਦੂਰ ਕਰਨ ਲਈ ਸਿੰਪਲ ਜਿਹਾ ਸਟੈਪ ਸਾਨੂੰ ਫੋਲੋ ਕਰਨੇ ਪੈਣਗੇ। ਅਸੀਂ ਜਾਵਾਂਗੇ ਪ੍ਰੋਜੈਕਟ 'ਤੇ, ਪ੍ਰੋਜੈਕਟ ਦੇ ਵਿੱਚ ਹੋਏਗਾ ਸਾਨੂੰ ਜਾਣਾ ਪਏਗਾ ਪ੍ਰੋਜੈਕਟ 'ਤੇ, ਮੈਨੇਜ ਨਿਊ ਗੈਟ ਪੈਕੇਜਸ। ਸੋ ਇਹਦੇ ਵਿੱਚ ਸਾਨੂੰ ਸਰਚ ਕਰਨਾ ਪਏਗਾ ਬਰਾਊਜ਼ ਦੇ ਵਿੱਚ ਜਾ ਕੇ ਜੋ ਐਰਰ ਦਾ ਨਾਮ ਲਿਖਿਆ ਹੋਇਆ ਸੀ ਰਿਪੋਰਟਿੰਗ ਵਿਨਫਾਰਮਸ। ਸੋ ਹੁਣ ਇਹ 'ਚ ਸਾਨੂੰ ਦੇਖਣਾ ਪਏਗਾ ਕਿ ਕਿਹੜਾ ਇਹਨਾਂ 'ਚੋਂ ਠੀਕ ਹੈ। ਸੋ ਇਹ ਤਾਂ ਵਿਜ਼ੂਅਲ ਸਟੂਡੀਓ 13 ਨਾਲ ਰਿਲੇਟਡ ਹੈ। ਸੋ ਇੱਕ ਇਹ ਵੀ ਹੈ, ਤੁਸੀਂ ਇਹ ਵੀ ਇੰਸਟਾਲ ਕਰ ਸਕਦੇ ਹੋ। ਸੋ ਇਹ 2014 'ਚ ਪਬਲਿਸ਼ ਹੋਇਆ ਹੈ। ਇੱਕ ਇਹ ਹੈ 15 ਵਾਲਾ। ਸੋ ਆਪਾਂ ਇਹੀ ਯੂਜ਼ ਕਰਾਂਗੇ ਕਿਉਂਕਿ ਇਹ 2016 'ਚ ਰਿਲੀਜ਼ ਹੋਇਆ ਹੈ। ਬਾਕੀ ਜਿਹੜੇ ਹਨ ਅਲੱਗ ਨੇ, 2010 ਵਾਲਾ ਹੈ ਅਤੇ ਬਾਕੀ ਦਾ ਰਿਪੋਰਟਿੰਗ ਸਰਵਿਸਿਜ਼ ਨੇ ਅਲੱਗ-ਅਲੱਗ ਹੋਰ ਵੀ ਨੇ। ਕੋਰ ਵਾਲਾ ਤਾਂ ਆ ਗਿਆ ਜਿਹੜਾ ਕਿ ਕਾਮਨ ਹੋਏਗਾ। ਇਹ ਹੁੰਦਾ ਹੈ ਕੋਰ ਸਰਵਿਸਿਜ਼ ਨਾਲ ਜੋੜਨ ਦੇ ਲਈ ਇਹਨੂੰ, ਅਤੇ ਆਪਾਂ ਬਸ ਇੱਥੇ ਇੰਸਟਾਲ 'ਤੇ ਕਲਿੱਕ ਕਰਾਂਗੇ ਅਤੇ ਇੱਥੇ ਓਕੇ ਕਰ ਦੇਵਾਂਗੇ। ਸੋ ਜਿੱਦਾਂ ਹੀ ਮੈਂ ਓਕੇ ਕੀਤਾ ਹੈ ਤਾਂ ਸਾਡੇ ਕੋਲ ਜਿਹੜਾ ਹੈ ਸਾਡਾ ਜਿਹੜਾ ਪੈਕੇਜ ਆ ਉਹ ਐਡ ਹੋ ਗਿਆ ਹੈ। ਸਾਡੇ ਕੋਲ ਅਨਇੰਸਟਾਲ ਦੀ ਆਪਸ਼ਨ ਆ ਰਹੀ ਹੈ, ਤਾਂ ਤੁਸੀਂ ਪੁਰਾਣਾ ਵਰਜ਼ਨ ਵੀ ਇੰਸਟਾਲ ਕਰ ਸਕਦੇ ਸੀ। ਆਪਾਂ ਇੱਥੋਂ ਇਹਨੂੰ ਕਲੋਜ਼ ਕਰਦੇ ਹਾਂ ਅਤੇ ਹੁਣ ਇਹਨੂੰ ਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਦੇਖਦੇ ਹਾਂ ਕਿ ਸਾਡਾ ਜਿਹੜਾ ਪ੍ਰੋਜੈਕਟ ਹੈ ਉਹ ਬਿਨਾਂ ਐਰਰ ਤੋਂ ਰਨ ਹੋ ਗਿਆ ਹੈ। ਇਹਨੂੰ ਵੀ ਅਸੀਂ ਰਿਪੋਰਟ ਵੀਅਰ ਨੂੰ ਵੀ ਬੰਦ ਕਰਦੇ ਹਾਂ ਅਤੇ ਹੁਣ ਦੇਖਾਂਗੇ ਤਾਂ ਰਿਪੋਰਟ ਵੀਅਰ ਵੀ ਸਾਡੇ ਸਾਹਮਣੇ ਚੱਲ ਰਿਹਾ ਹੈ। ਸੋ ਇਸ ਤਰੀਕੇ ਨਾਲ ਸਾਡੀ ਜਿਹੜੀ ਇਹ ਐਰਰ ਸੀ ਸਿੰਪਲ ਜਿਹਾ ਸਟੈਪ ਨਾਲ ਹੀ ਦੂਰ ਹੋ ਗਈ ਹੈ। ਅਤੇ ਉਮੀਦ ਕਰਦਾ ਹਾਂ ਤੁਹਾਨੂੰ ਵੀ ਇਹ ਸਾਰੇ ਸਟੈਪ ਸਮਝ ਆ ਗਏ ਹੋਣਗੇ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।